के मैं तेरे को गल कर दी हां भी हुण देख छोटी बहू आई आ ओदे कोले घर दा कोई भेत नहीं देना ते होर दसो तुसी खाना नाल कुछ ना कुछ नहीं खाना काम करन दे पुत खेचल ना करी वाली ते ठंड लग गई फिर किन्ना औखा होऊगा मम्मी दीदी ने झाड़ू ला लिया सी मैं कहा चल मैं पोचा ला लेनी हां मैं तो तन्नू पहला भी यही गल्लां समझाईयां सीगियां भी देख ओ नवी नवी आ हले कोई गल ठीक आ पुत खुशखबरी आ मैनूं चाह फड़ा के आपदा रोटी पानी बनाउण लग जांदी है लवप्रीत ए लवप्रीत हांजी हांजी मम्मी आ गई किड्डा दिन आ गया अज की गल हो गई मम्मी मेरी तबीयत नहीं सी ठीक ਤਾਂ ਕਰਕੇ ਫਿਰ ਮੈਂ ਤਾਂ ਉੱਠ ਹੀ ਨਹੀਂ ਹੋਇਆ ਹੈਗਾ ਇੰਨੀ ਛੇਤੀ ਕੀ ਹੋ ਗਿਆ ਤਬੀਅਤ ਨੂੰ ਤੇਰੀ ਨੂੰ ਕੱਲ ਤਾਂ ਚੰਗੀ ਭਲੀ ਸੀਗੀ ਪਏ ਵੀ ਚੰਗੇ ਭਰੇ ਆ ਕੋਈ ਗੱਲ ਨਹੀਂ ਸੀ ਬਾਤ ਨਹੀਂ ਸੀਗੀ ਐਡੀ ਛੇਤੀ ਕੀ ਦੁੱਖਣ ਲੱਗ ਗਿਆ ਤੇਰਾ ਮੰਮੀ ਦੁੱਖਣ ਤਾਂ ਨਹੀਂ ਲੱਗ ਗਿਆ ਉਹ ਤਾਂ ਪਤਾ ਬਸ ਮਾੜੀ ਮੁੱਟੀ ਜਿਵੇਂ ਥਕਾਵਟ ਜੀ ਐਂ ਲੱਗਦਾ ਸੀ ਸਰੀਰ ਜਿਹਾ ਹੋਰ ਹੀ ਤਰ੍ਹਾਂ ਤੇ ਉਹ ਦਿਲ ਜਿਹਾ ਕੱਚਾ ਕੱਚਾ ਜਿਹਾ ਹੁੰਦਾ ਸੀਗਾ ਤਾਂ ਮੈਂ ਤਾਂ ਨਹੀਂ ਉੱਠਿਆ ਗਿਆ ਹੈਗਾ ਚੱਲ ਚੱਲ ਹੁਣ ਬਹੁਤੀ ਗੱਲਾਂ ਨਾ ਮਾਰੀ ਜਾ ਆ ਡਰਾਮੇ ਜੇ ਬੰਦ ਕਰ ਮੈਂ ਤਾਂ ਕੱਦੀ ਚਾਹ ਦੇਖਦੀ ਆ ਮੈਂ ਕਿਹਾ ਕਿਹੜਾ ਵੇਲਾ ਹੋ ਗਿਆ ਤੂੰ ਕਿੱਡਾ ਦਿਨ ਆਇਆ ਹੈ ਹੁਣ ਥਾਈ ਚਾਹ ਨਹੀਂ ਬਣਾਈ ਹੈਗੀ ਕੁੜੀ ਨੇ ਉੱਠੀ ਹੋਈ ਨਹੀਂ ਹੈਗੀ ਤੂੰ ਨਾਲ ਚਾਹ ਬਣਾ ਕੇ ਦੇ ਮੈਨੂੰ ਨਾਲ ਰੋਟੀ ਪਕਾ ਕੇ ਦੇ ਇੱਕ ਅੱਧੀ ਮੈਂ ਦਵਾਈ ਲੈਣੀ ਆ ਰੋਟੀ ਖਾ ਕੇ ਠੀਕ ਆ ਮੰਮੀ ਜੀ ਨਾਲੇ ਮੈਂ ਚਾਹ ਬਣਾ ਲਿਉਂਦੀ ਆ ਨਾਲੇ ਮੈਂ ਰੋਟੀ ਬਣਾ ਦਿੰਦੀ ਆ ਕਿਹੜਾ ਵਕਤ ਹੋ ਗਿਆ दीदी हाँ प्रीति बैठ काम सी का तू नहीं नहीं मैं तो वैसे ही आ गई सी की हो गया बड़े उदास लगते हो तुसी दुखदा कुछ नहीं नहीं दुखदा तो कुछ नहीं सी वैसे ही बैठी सी मैं ले दस दीदी मेरे नाल गल कर लो जे कोई दिल च गल हैगी है तो मैनू दस दो की हो गया कोई परेशानी है नहीं प्रीति कोई परेशानी तो नहीं हैगी पर फिर नहीं बस गल तो की होनी है मेरा ना कुछ खाने का मन करता से खाने का मन दीदी इन्नी की गल पिछे तुसी परेशान होए बैठे हो मैनू दसो की खाने का मन करता मैं बना के दिनी हूं तुहानू अपने हत्थां नाल बना के दूंगी दसो तुसी की खाना वा वैसे ना मेरा हलवा खाण नू बहुत दिल करता पर तू बनाई ना प्रीति मम्मी बहुत गुस्से होणगे ले दस दीदी खाने वाली गल ते मम्मी गुस्से होणगे क्यों नहीं प्रीति एदां दी तां नहीं कोई गल हैगी मम्मी ने तां चल तू रहण ही दे कुछ बनाई ना छड्ड परे ले दस दीदी तुसी एवें डरी जांदे हो मम्मी तों डर लगदा वा नहीं नहीं डर वाली तां नहीं कोई गल हैगी प्रीति पर दई मैं तुसी बेफिक्र रहो बैठो आराम नाल मैं बना के लियाउणी तुहाडे वास्ते हलवा मम्मी कुछ नहीं कहण लगी कोई गल नहीं मैं तो तुहानू पहले ही कहा सीगा भी अगर तुहानू किसी चीज़ की जरूरत होगी अगर कुछ भी खाना होगा तुसी मैनू कहो मैं बना के दूंगी बैठो तुसी बेफिक्र हो के मैं बना के लियाउणी ठीक है प्रीति चली गई मुड़ के मम्मी ने मिल के मैनू कहना भी पता नहीं इन्हें की पट्टी पढ़ाती की सिखाता जेडे ये वास्ते हलवे बना बना लियाई जाती है हाई मैं की करा हूँ कि मैं रोका उन्हें जाके बीमार होने वाली की गल इस हालत जो जी करदा हुंदा बंदे नूं खाना चाहिदा वा फिर की हुंदा थोड़ा जिहा तां खाना उन्होंने बना दिनी आ मैं बैठी बैठी नूं सब कुछ मिली जांदा वा ओह घट वा हलवे नालों बैठी नु होर इन हलवा बना बना दे जावो साडे घर दे विच नहीं आए औरतां लई वखरी चीज बनती हैगी बनूगी तो सारे परिवार लई बनूगी जो घर विच बनूगा सारे परिवार लई उही खाना पैणा वा कंडी भी वखरा वखरा भी तुसी तू वखरा बना लवे ओह वखरा बना लवे ये गल्लां नहीं हुंदियां साडे घर विच माफ करियो मम्मी जी छोटे वड्डे घर वाले इस दे विच कोई गल नहीं हैगी जे ओह छोटे घर दे विचों आ इहदा मतलब इह नहीं हैगा कि ओहदे मां बापां नूं कुछ खाण नूं नहीं दिंदे होणे जां उहनूं कुछ मिलदा नहीं उत्थे ਇਹ ਤੁਹਾਡੀ ਸੋਚ ਗਲਤ ਆ ਸੋਗਾ ਮੰਮੀ ਜੀ ਜਿਹੜੇ ਛੋਟੇ ਘਰ ਦੇ ਹੁੰਦੇ ਨੇ ਨਾ ਉਹਨਾਂ ਦੇ ਦਿਲ ਵੱਡੇ ਹੁੰਦੇ ਨੇ
ਇਹਦਾ ਮਤਲਬ ਮੰਮੀ ਜੀ ਇਹੀ ਹੋਇਆ ਕਿ ਘਰ ਦੇ ਵਿੱਚ ਤੁਸੀਂ ਨੋਹਾਂ ਨਹੀਂ ਨੌਕਰਾਣੀਆਂ ਲਿਆਂਦੀਆਂ ਨੇ ਜਿਹੜੀਆਂ ਕੰਮ ਤਾਂ ਸਾਰਾ ਕਰ ਸਕਦੀਆਂ ਨੇ ਪਰ ਆਪਣੀ ਮਰਜ਼ੀ ਨਾਲ ਕੁਛ ਖਾ ਨਹੀਂ ਸਕਦੀਆਂ। ਮੰਮੀ ਮੈਂ ਕਿੰਨੇ ਦਿਨਾਂ ਤੋਂ ਦੇਖਦੀ ਹੁੰਦੀ ਹਾਂ ਕਿ ਦੀਦੀ ਦੇ ਨਾਲ ਤੁਸੀਂ ਬਹੁਤ ਬਾੜਾ ਸਲੂਕ ਕਰਦੇ ਹੋ। ਸਾਰਾ ਘਰ ਦਾ ਕੰਮ ਮੰਮੀ, ਠੰਡੇ ਪਾਣੀ ਵਿੱਚ ਕੰਮ ਕਰਨ ਵਾਲਾ ਕੰਮ ਵੀ ਤੁਸੀਂ ਦੀਦੀ ਨੂੰ ਦਿੱਤਾ, ਇੰਨਾ ਫਰਕ ਮੰਮੀ ਦੀਦੀ ਨਾਲ ਤੁਸੀਂ ਕਿਉਂ ਕਰਦੇ ਹੋ? ਹੁਣ ਉਹ ਪ੍ਰੈਗਨੈਂਸੀ ਦੇ ਟਾਈਮ ਵੀ ਤੁਸੀਂ ਉਹਨੂੰ ਕੁਛ ਖਾਣ ਪੀਣ ਵੀ ਨਹੀਂ ਦਿੰਦੇ ਹੈਗੇ, ਕਿਉਂ? ਅੱਜ ਜੋ ਕੁਛ ਤੁਸੀਂ ਦੀਦੀ ਨਾਲ ਕਰਦੇ ਹੋ ਇਸ ਗੱਲ ਦਾ ਕੀ ਯਕੀਨ ਆ ਕਿ ਕੱਲ੍ਹ ਤੁਸੀਂ ਮੇਰੇ ਨਾਲ ਨਾ ਕਰੋ ਇਹੋ ਜਿਹਾ ਕੁਛ? ਅੱਜ ਉਹਦੇ ਨਾਲ ਫਰਕ ਕਰਦੇ ਹੋ, ਕੱਲ੍ਹ ਨੂੰ ਮੇਰੇ ਨਾਲ ਵੀ ਫਰਕ ਕਰੋਗੇ? ਪ੍ਰੀਤੀ ਕੀ ਹੋ ਗਿਆ ਮੰਮੀ? ਪ੍ਰੀਤੀ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਰਹਿਣ ਦੇ ਹਲਵਾ ਮੈਂ ਨਹੀਂ ਖਾਣਾ ਹੈਗਾ, ਛੱਡ ਪਰੇ ਮੰਮੀ ਜੀ ਗੁੱਸਾ ਕਰਨਗੇ। ਹੋ ਗਈ ਨਾ ਉਹੀ ਗੱਲ? ਕਹੀ ਕੰਨ ਭਰੇ ਹੋਣਗੇ ਉਹਦੇ, ਅੱਗੇ ਅੱਜ ਥਾਈ ਨਹੀਂ ਬੋਲੀ ਉਹ ਮੈਨੂੰ, ਜਿਵੇਂ ਹੁਣ ਬੜਕ ਬੜਕ ਬੋਲਦੀ ਆ। ਵੱਡਾ ਘਰਾਣਾ ਕਦੇ ਕੁਛ ਦੱਸਦੀ ਆ, ਕਦੇ ਕੁਛ ਦੱਸਦੀ ਆ ਮੈਨੂੰ, ਅੱਜ ਥਾਈ ਨਹੀਂ ਇਹੋ ਜਿਹੀਆਂ ਗੱਲਾਂ ਕੀਤੀਆਂ। ਜੇ ਤੈਂ ਇਹ ਗੱਲਾਂ ਨੂੰ ਦੱਸੀਆਂ ਤਾਂ ਹੀ ਪਤਾ ਲੱਗਿਆ, ਤਾਂ ਹੀ ਇਹ ਮੈਨੂੰ ਬੋਲੀ ਏ। ਮੰਮੀ ਜੀ ਦੀਦੀ ਨੇ ਮੇਰੇ ਕੋਈ ਕੰਨ ਨਹੀਂ ਭਰੇ ਹੈਗੇ, ਮੈਂ ਇੰਨੀ ਬੇਸਮਝ ਨਹੀਂ ਹੈਗੀ ਕਿ ਘਰ ਦੇ ਹਾਲਾਤ ਦੇਖ ਕੇ ਮੈਂ ਸਮਝ ਨਾ ਸਕਾਂ ਵੀ ਕਿਹਦੇ ਨਾਲ ਕਿੱਦਾਂ ਨਾਲ ਸਲੂਕ ਹੋ ਰਿਹਾ ਵਾ। ਹਲੇ ਮੰਮੀ ਤੁਸੀਂ ਸਮਝ ਜਾਓ, ਦੀਦੀ ਦੀ ਕੋਈ ਗਲਤੀ ਨਹੀਂ ਹੈਗੀ, ਜਿਵੇਂ ਤੁਸੀਂ ਕਹਿੰਦੇ ਹੋ ਨਾ ਦੀਦੀ ਉਵੇਂ ਹੀ ਕਰਦੇ ਨੇ। ਮੈਨੂੰ ਲੱਗਦਾ ਮੰਮੀ ਤੁਹਾਨੂੰ ਗੱਲਾਂ ਸਮਝ ਆ ਹੀ ਗਈਆਂ ਹੋਣੀਆਂ ਜਿਹੜੀਆਂ ਮੈਂ ਤੁਹਾਨੂੰ ਕਹੀਆਂ ਨੇ, ਵੀ ਅੱਗੇ ਤੋਂ ਤੁਸੀਂ ਏਦਾਂ ਫਰਕ ਦੀਦੀ ਨਾਲ ਕਦੇ ਕਰੋਗੇ ਨਹੀਂ। ਦੇਖੋ ਜੀ ਸਾਡਾ ਤੁਹਾਨੂੰ ਇਹੀ ਮੈਸੇਜ ਆ ਵੀ ਦੋ ਨੂੰਹਾਂ ਜਦੋਂ ਘਰ ਦੇ ਵਿੱਚ ਆ ਜਾਂਦੀਆਂ ਨੇ ਦਰਾਣੀ ਜਠਾਣੀ, ਸੱਸਾਂ ਨੂੰ ਕਦੀ ਵੀ ਦੋਨਾਂ ਦੇ ਵਿੱਚ ਇੱਦਾਂ ਦਾ ਫਰਕ ਨਹੀਂ ਕਰਨਾ ਚਾਹੀਦਾ ਹੈਗਾ ਕਿ ਜਿਹੜਾ ਇੱਕ ਨੂੰ ਵੱਡੀ ਨੂੰ ਐਂ ਲੱਗੇ ਕਿ ਇਹ ਮੇਰਾ ਕਰਦੇ ਨਹੀਂ, ਜੇ ਛੋਟੀ ਨੂੰ ਐਂ ਲੱਗੇ ਵੀ ਇਹ ਉਹਦੇ ਨਾਲ ਫਰਕ ਕਰਦੇ ਨੇ। ਕੋਈ ਨਿਆਣਾ ਨਹੀਂ ਹੁੰਦਾ ਕਿਸੇ ਦੇ ਕੰਨ ਭਰੇ ਜਾਣ, ਸਭ ਕੁਛ ਸਮਝ ਆਉਂਦੀ ਹੁੰਦੀ ਹੈ ਜਦੋਂ ਆਪਾਂ ਪਰਿਵਾਰ ਦੇ ਵਿੱਚ ਰਹਿੰਦੇ ਹਾਂ ਵੀ ਕੌਣ ਕਿੱਦਾਂ ਦਾ ਵਿਹਾਰ ਕਰਦਾ ਹੈ ਅਤੇ ਕਿੱਦਾਂ ਦਾ ਨਹੀਂ ਕਰਦਾ। ਬਾਕੀ ਦੇਖੋ ਜੀ ਮੇਰੀ ਗੱਲ ਇਹੀ ਆ ਕਿ ਜੇ ਦੋਹਾਂ ਨੂੰਹਾਂ ਨੂੰ ਤੁਸੀਂ ਇੱਕ ਬਰਾਬਰ ਰੱਖੋਗੇ ਤਾਂ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਬੁਢਾਪੇ ਦੇ ਵਿੱਚ ਦੋਨਾਂ ਤੋਂ ਵਧੀਆ ਸੇਵਾ ਕਰਵਾ ਸਕੋਗੇ, ਵਧੀਆ ਖਾ ਪੀ ਸਕੋਗੇ ਅਤੇ ਵਧੀਆ ਤਰੀਕੇ ਨਾਲ ਤੁਸੀਂ ਆਪਣਾ ਉਮਰ ਜਿਹੜੀ ਆ ਹੰਢਾ ਸਕੋਗੇ। ਅਤੇ ਜੇਕਰ ਤੁਸੀਂ ਇੱਕ ਨਾਲ ਫਰਕ ਕਰੋਗੇ ਅਤੇ ਦੂਜੀ ਨਾਲ ਇੱਦਾਂ ਕਰੋਗੇ, ਦੋਨੋਂ ਹੀ ਤੁਹਾਨੂੰ ਪੁੱਛਣਗੀਆਂ। ਇੱਕ ਤਾਂ ਕਹੋਗੀ ਜੀ ਮੈਨੂੰ ਪੁੱਛਿਆ ਨਹੀਂ ਤਾਂ ਕਰਕੇ, ਦੂਜੀ ਕਹੋਗੀ ਜੀ ਮੈਂ ਕਿਉਂ ਕਰਾਂ, ਜਦੇ ਉਹਦੇ ਨਾਲ ਨਹੀਂ ਚੱਜ ਦਾ ਬਣ ਕੇ ਰਹੀ ਤਾਂ ਫਿਰ ਮੈਨੂੰ ਵੀ ਕੀ ਲੋੜ ਪਈ ਆ। ਠੀਕ ਆ, ਬਾਕੀ ਸਾਡੀ ਵੀਡੀਓ ਜੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਸਰ।